ਤਿੰਨ ਪਰਿਵਾਰ ਕਿਹੜੇ ਕਿਹੜੇ ਆ ਜੀ? ਇੱਕ ਤੁਹਾਡਾ ਹੋ ਗਿਆ। ਇੱਕ ਤੁਹਾਡਾ ਪਰਿਵਾਰ ਦੱਸੋ ਜੀ ਤਿੰਨਾਂ ਦਾ। ਇੱਕ ਘਰ ਆ ਵੇ ਕੱਟੀ ਦੂਜਾ ਪਰਿਵਾਰ ਹੈ। ਹਾਂ ਨਹੀਂ ਹਟ ਕਰਾ ਤਿੰਨ ਘਰ ਹੀ ਨਹੀਂ ਤਿੰਨ ਛੱਟ ਕੱਢੋ। ਕਾ ਕਰ ਲੋ ਡੱਬਾ ਕੱਢੋ। ਹਾਂ ਕੱਢੋ ਬਾ ਠੀਕ ਆ ਹੋ ਗਿਆ। ਇੱਕ ਆ ਲੋ ਇਹ ਪਾਣੀ ਚਾਹੀਦਾ ਜੀ। ਪਾਣੀ ਵਾਲਾ ਤਾਂ ਹੋ ਗਿਆ ਭਈਆ ਜੀ। ਪਾਣੀ ਇਹਦੇ ਚ ਵੀ ਆਹੀ ਉਹ ਇਹਨਾਂ ਨੂੰ ਆਪਣਾ ਸੁਖਰਾਜ ਇਹ ਲੇਡੀ ਉਹ ਹਾਂ ਦੇਤਾ ਵੀ ਤੁਹਾਨੂੰ ਹੋਰ ਲੈਣਾ ਦੇ ਦਿਓ ਛੱਡ ਤੇ ਕੁੱਡੀਆਂ ਦੇ ਲੈ ਲਓ ਭੈਣੇ ਕੋਈ ਨਹੀਂ ਜਿੰਨੀਆਂ ਹੈਗੀਆਂ ਭੈਣਾਂ ਲੈ ਲਓ ਕੋਈ ਗੱਲ ਨਹੀਂ ਆ ਵੀਰੇ ਦਿਓ ਇਹ ਮੱਛਰ ਟੂਬਲ ਹੋਰ ਦੇ ਦੋ ਕੋਈ ਹੋਰ ਦੇ ਦੋ ਨਹੀਂ ਕੋਈ ਜਿੰਨੀ ਵੀ ਦੇਖੀ ਸਾਡੇ ਘਰ ਦੇ ਪਾਰ ਨੂੰ ਘਰ ਪਾਰ ਆ ਉਹਨਾਂ ਦਾ ਲੈ ਨਹੀਂ ਤੁਸੀਂ ਕਾਹਦੇ ਦੇ ਮੈਂ ਹਾਂ ਜੀ ਚਲੋ